तकरीबन 5 लाख रुपया मुनाफा है और 9 महीने चलने वाली फसल। कितना भाई जी दोबारा दसी जरा, मैनू भी समझ नहीं आई गल। 2 लाख रुपए 1.5 लाख रुपए ला के 5 लाख रुपए मुनाफा कमाना कोई एडा काम नहीं है। कोई कमा जो काम नहीं, 1 लाख रुपए ला के किसे पासे तुसी रिस्क लैन वाली गल नहीं हो। हां जी ए ए मेहनत करने वाली गल है। रब ना करो पर मेहनत करने वाले बनो भाई। किसान जिमीदार बहुत बैठा पंजाब दे विच, चढ़दे पंजाब च भी लेंदे पंजाब च भी, जिमीदारां दे सिर ते चलदे आ रोशनियां दे शहर जिहड़े चमकदे आ। हां जी भाई की हाल चाल आ, किवें वधिया हो, ठीक ठाक हो? लो 17 मई 2023 आ, आवाम पता नहीं कित्थे गई आ, थले बंदे हैगे आ लेकिन थोड़े आ। चीजां दे रेट हाई हो गए आ भाई। धनिया भाई 30-40 रुपए किलो सीगा, 70 रुपए किलो विकी जांदा। तोरियां दा छापर भाई जिहड़ा 300 दा, 350 दा सीगा, अज 400 दा, 450 दा विकी जांदा। करेला भाई जी अल्लाह भला करे तुहाडा जिहड़ा 200 दा विक रहा सी, अज 500 दा विक रहा। उहदी वजह की बनी पई आ? गर्मी हो गई आ, गर्मी दे विच आवाम निकलदी आ भाई, रश लगता, मंडी बहाल पूरी हुंदी आ, सौदे महंगे हो जांदे आ। वैसे भी हुण सौदे घट गए आ भाई। एक तो जिहड़ी वजह बनी मेन, जिमीदारां ने भाई मगरों लाते पैसे नहीं वट होण दे, असी दड़े पट ते भाई वेख्या सी ना परसों किदां कद्दू दा ढेर लग्गिया पिया सी। हुण जिहने भाई एक दिन दे विच वेचणा सौदा, उहने 5 दिनां दा सौदा कट्ठा तोड़ के सुट्टता मंडी। उहने कहा मगरों ला यार, इह तां पैसे ही नहीं वटदे, ਐਵੇਂ ਵਾਧੂ ਦੀ ਮੁਸੀਬਤ ਆ। ਰੋਜ਼ ਰੋਜ਼ ਦੀ ਚਿੜ ਚਿੜ ਇੱਕੋ ਵਾਰੀ ਜਾਨ ਛੜਾ, ਜੋ ਵੱਟਿਆ ਜਾਏਗਾ ਨਸੀਬ ਦਾ। ਨਾਲ ਹੀ ਬਾਈ ਦੇਖ ਲਓ ਇਹ ਕੰਮ 2-3 ਦਿਨ ਚੱਲਿਆ, ਨਾਲ ਹੀ ਬਾਜ਼ਾਰ ਵੱਧ ਗਿਆ। ਹੁਣ ਹੈ ਨਹੀਂ ਸ਼ੈ, ਅਤੇ ਹੁਣ ਨਵਾਬ ਦੇ ਪੁੱਤਰਾਂ ਨੇ 1200 ਰੁਪਏ ਜਿਹੜੇ ਪਿਆਜ਼ ਲੈ ਕੇ ਜਾਂਦੇ ਸੀ 250 ਨਹੀਂ ਲੈ ਰਹੇ ਸੀ, ਉਹ ਹੁਣ ਇਹਨਾਂ ਨੇ 400-500 ਰੁਪਏ ਧੜੀ ਵੀ ਲਈ ਜਾਣਾ। ਜਿਹੜੇ ਕੱਦੂ ਬਾਈ ਜੀ 100 ਰੁਪਏ ਛਾਪਰ ਸੀ 5 ਕਿਲੋ ਦਾ, 20 ਰੁਪਏ ਕਿਲੋ ਬਣਦੇ ਆ, ਉਹ ਨਹੀਂ ਲੈ ਰਹੇ ਸੀ 100 ਰੁਪਏ ਦਾ, ਉਹ ਹੁਣ ਇਹਨਾਂ ਨੇ 350 ਦਾ ਲਈ ਜਾਣਾ। ਜਿਹੜਾ ਬਾਈ ਜੀ ਧਨੀਆ 20-30 ਰੁਪਏ ਕਿਲੋ ਨਹੀਂ ਲੈ ਰਹੇ ਸੀ, ਉਹ ਹੁਣ ਇਹਨਾਂ ਨੇ 70 ਰੁਪਏ ਕਿਲੋ ਲਈ ਜਾਣਾ। ਨਵਾਬ ਦੇ ਪੁੱਤ ਜੂ ਹੋਏ, ਅਸੀਂ ਜਿਹੜਾ ਪਿੱਟੀ ਜਾਂਦੇ ਸੀਗੇ, ਕਿਸੇ ਦੀ ਸਿਹਤ 'ਤੇ ਕੋਈ ਅਸਰ ਨਹੀਂ ਪੈਂਦਾ ਸੀ। ਇਹ ਬਾਈ ਹੈਗੇ ਜ਼ਿਮੀਦਾਰ, ਔਰ ਪੂਰੀ ਇਹਨਾਂ ਕੋਲ ਇਨਫੋਰਮੇਸ਼ਨ ਹੁੰਦੀ ਆ ਮਹੀਨਿਆਂ ਦੇ ਹਿਸਾਬ ਨਾਲ, ਕਿਹੜੇ ਮਹੀਨੇ ਕਿਹੜੀ ਫਸਲ ਤੁਹਾਨੂੰ ਕਾਸ਼ਤ ਕਰਨੀ ਚਾਹੀਦੀ ਆ। ਆਪਾਂ ਨੂੰ ਅਗਸਤ ਦੇ ਵਿੱਚ ਬੰਦੇ ਨੇ ਜ਼ਿਮੀਦਾਰ ਆ, ਉਹਦੇ ਕੋਲ ਜ਼ਮੀਨ ਵੇਲੀ ਪਈ ਆ, ਕੀ ਲਾਵੇ? ਕਰੇਲਾ ਲਾ ਲਵੇ ਜੀ ਅਗਸਤ 'ਚ। ਤੁਸੀਂ ਇੱਕ ਮਿੰਟ, ਇਹ ਜਿਹੜਾ ਤਰੀਕਾਕਾਰ ਹੈ ਨਾ ਜ਼ੀਰੋ ਤੋਂ ਜੀ, ਫਰਜ਼ ਕਰੋ ਡੇਟ ਪਹਿਲਾਂ ਦੱਸੋ, ਤਰੀਕ ਕਿਹੜੇ ਦਿਨਾਂ ਪੀਣਾ? ਤਕਰੀਬਨ 1 ਅਗਸਤ ਤੋਂ 15 ਅਗਸਤ ਦੇ ਵਿੱਚ ਵਿੱਚ ਲਾ ਲਓ। ਕਰੇਲੇ ਦਾ ਕਿਹੜਾ ਕਿਹੜਾ ਤੁਸੀਂ ਬੀਜ ਦੱਸਿਆ ਉਹਦਾ ਵੀ ਦੁਹਰਾ ਦਿਓ। ਅਸੀਂ ਦੱਸਿਆ ਜੀ ਚਾਰਲਸ, ਗੋਲੂ, 034, 1-2 ਵੈਰਾਈਟੀਆਂ ਹੋਰ ਨੇ ਸਾਡੇ ਜਿਹਨੂੰ ਲੱਗਦਾ ਇਹ ਸਪੈਸ਼ਲ ਨੇ, ਚੰਗੀਆਂ ਵੈਰਾਈਟੀਆਂ, ਸਪੈਸ਼ਲ 3-4 ਵੈਰਾਈਟੀਆਂ ਨੇ। ਠੀਕ ਹੋ ਗਿਆ, ਉਹ ਤੁਸੀਂ ਲਾ ਲਓ। ਉਹਨਾਂ ਦੀ ਲਾਉਣ ਦਾ ਤਰੀਕਾ ਕਰ ਦੱਸੋ ਸਟਾਰਟ ਤੋਂ। ਲਾਉਣ ਦਾ ਤਰੀਕਾ ਇਹ ਹੈ ਕਿ ਜੀ ਜ਼ਮੀਨ ਮਹਿਰਾ ਹੋਵੇ, ਠੰਡੀ ਹੋਵੇ, ਠੰਡੀ ਹੋਵੇ, ਪਾਣੀ ਲੱਗੇ ਹੋਵੇ, ਜ਼ਿਆਦਾ ਰੱਖੇ, ਬੱਤਰ ਜੋ ਹੋਵੇ ਪੂਰੇ, ਉਹਨੂੰ ਚੰਗੀ ਤਰ੍ਹਾਂ ਬਰੀਕ ਬਣਾ ਕੇ ਖੇਲ ਪਾ ਕੇ ਉਹਦੇ ਉੱਤੇ ਕਾਲਾ ਛਾਪਰ ਨਹੀਂ ਪਾਣਾ, ਓਪਨ ਹੀ ਚਲਾਣਾ, ਓਪਨ ਲਾ ਦੇਣਾ। ਹਾਂਜੀ 1-2 ਗੋਡੀਆਂ ਲਏਗੀ। ਅੱਛਾ, ਫਸਲ ਤਿਆਰ, ਜਾਲੀ ਲਾਓ ਸ਼ੈਡ ਦੇ ਉੱਤੇ, ਉਹਦੇ ਉੱਤੇ ਤੁਹਾਨੂੰ ਇਨਸੈਕਟ ਸ਼ੀਟ ਪਾਣੀ ਪੈਗੀ, ਕਿਉਂਕਿ ਸਫੈਦ ਮੱਖੀ ਦਾ ਅਟੈਕ ਹੁੰਦਾ ਅਗਸਤ 'ਤੇ ਬਹੁਤ ਜ਼ਿਆਦਾ, ਬਿਲਕੁਲ ਉਹਦੀ ਵਜ੍ਹਾ ਤੋਂ ਵਾਇਰਸ ਆ ਜਾਂਦਾ, ਜਿਹੜੇ ਨਹੀਂ ਲਾਉਂਦੇ ਉਹਨਾਂ ਦੀ ਫਸਲ ਮਰ ਜਾਂਦੀ ਹੈ, ਜਿਹੜੇ ਇਨਸੈਕਟ ਸ਼ੀਟ ਲਾ ਲੈਂਦੇ ਆ ਉਹ ਅੱਜ ਦੀ ਨਿਸਬਤ ਉਸ ਵਕਤ ਦੇ 5-6 ਲੱਖ ਰੁਪਏ ਜ਼ਿਆਦਾ ਮੁਨਾਫਾ ਕਮਾਉਂਦੇ। ਕੀ ਬਾਤ ਹੈ, ਕਿੱਲੇ ਦਾ 5-6 ਹਜ਼ਾਰ ਦੀ ਨਹੀਂ ਹੋ ਰਹੀ ਬਾਈ ਗੱਲ, 6 ਲੱਖ ਰੁਪਏ ਦੀ। ਹਾਂਜੀ ਸਾਡੇ ਅਵਜੋ ਨਾ ਸੁਣ ਲਓ, 5ਵੇਂ ਮਹੀਨੇ ਦੀ 17 ਤਰੀਕ ਆ, ਮਈ, ਜੂਨ, ਜੁਲਾਈ, ਅਗਸਤ, ਅਗਸਤ ਦੇ ਵਿੱਚ ਤੁਸੀਂ ਲਾ ਦਿਓ 1 ਅਗਸਤ ਨੂੰ ਬਾਈ ਕਰੇਲਾ। ਬਾਈ ਉਹਨਾਂ ਨੇ ਨਾਂ ਦੱਸਦੇ ਵੈਰਾਈਟੀ ਦੇ, ਲਾ ਕੇ ਉੱਤੇ ਕਾਲਾ ਛਾਪਰ ਕਿੰਨੇ ਦਿਨ ਪਾਉਣਾ? ਕਾਲਾ ਨਹੀਂ ਪਾਉਣਾ ਜੀ। ਹਾਂ ਕਾਲਾ ਛਾਪਰ ਨਹੀਂ ਪਾਉਣਾ। ਹਾਂਜੀ, ਉਹਦੇ ਉੱਤੇ ਸ਼ੈਡ ਤੁਸੀਂ ਦੱਸਿਆ, ਜਾਲੀ ਜੂਲੀ ਕੋਈ ਕੰਟਰੋਲ ਉਹਦਾ ਕਰਨਾ ਕਿ ਨਹੀਂ? ਓਪਨ ਮੱਖੀ ਵਾਸਤੇ ਉਹਦਾ ਕੰਟਰੋਲ ਕਰਨਾ, ਜਾਂ ਤੇ ਇਨਸੈਕਟ ਸ਼ੀਟ ਜਾਲੀ ਪਾਓ, ਜਾਂ ਇੱਕ ਕਪੜਾ ਹੁੰਦਾ ਟਿਸ਼ੂ, ਟਿਸ਼ੂ ਹੈ ਤਕਰੀਬਨ 1,30,000-40,000 ਰੁਪਏ ਕਿੱਲੇ ਦਾ, ਕਿੱਲੇ ਦਾ, ਐਡਾ ਕੋਈ ਖਰਚਾ ਨਹੀਂ ਬਾਈ, ਕੋਈ ਖਰਚਾ ਨਹੀਂ। ਇਹ 1-2 ਲੱਖ ਰੁਪਏ 1.5 ਲੱਖ ਰੁਪਏ ਲਾ ਕੇ 5 ਲੱਖ ਰੁਪਏ ਮੁਨਾਫਾ ਕਮਾਉਣਾ ਕੋਈ ਐਡਾ ਕੰਮ ਨਹੀਂ ਹੈ। ਕੋਈ ਕੰਮਾ ਜੋ ਕੰਮ ਨਹੀਂ, 1 ਲੱਖ ਰੁਪਏ ਲਾ ਕੇ ਕਿਸੇ ਪਾਸੇ ਤੁਸੀਂ ਰਿਸਕ ਲੈਣ ਵਾਲੀ ਗੱਲ ਨਹੀਂ ਹੋ। ਇਹ ਇਹ ਮਿਹਨਤ ਕਰਨ ਵਾਲੀ ਗੱਲ ਹੈ, ਰੱਬ ਨਾਲ ਕਰੋ ਪਰ ਮਿਹਨਤ ਕਰਨ ਵਾਲੇ ਬਣੋ ਬਾਈ। ਕਿਸਾਨ ਜ਼ਿਮੀਦਾਰ ਬਹੁਤ ਬੈਠਾ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ 'ਚ ਵੀ, ਲਹਿੰਦੇ ਪੰਜਾਬ 'ਚ ਵੀ, ਜ਼ਿਮੀਦਾਰਾਂ ਦੇ ਸਿਰ 'ਤੇ ਚੱਲਦੇ ਆ ਰੋਸ਼ਨੀਆਂ ਦੇ ਸ਼ਹਿਰ ਜਿਹੜੇ ਚਮਕਦੇ ਆ। ਇਹ ਕਿਸਾਨ ਦੀ ਮਿਹਨਤ ਅਤੇ ਕਿਸਾਨ ਦੇ ਪਸੀਨੇ 'ਤੇ ਚਮਕਾ, ਮੇਰਾ ਤਾਂ ਹੁਣ ਵੈਸੇ ਧੁੱਪ ਵਾਲਾ ਪਸੀਨਾ ਬਾਈ, ਕਿਸਾਨ ਦੇ ਪਸੀਨੇ 'ਤੇ ਚਮਕਦੇ ਆ। ਅਤੇ ਜਿਹੜਾ ਹੈਗਾ ਕਰੇਲੇ ਦਾ ਕਮੋ ਪੇ ਛਾਪਰ, 1 ਛਾਪਰ 5 ਕਿਲੋ ਵਾਲਾ ਜਿਹੜਾ ਹੁੰਦਾ ਅਗਸਤ ਦੇ ਵਿੱਚ, ਤੁਸੀਂ ਹਰ ਸਾਲ ਹੀ ਲਾਉਂਦੇ ਆ, ਉਹ ਕਿੰਨੇ ਦਾ ਨਿਕਲਦਾ ਤੁਹਾਡਾ ਘੱਟ ਤੋਂ ਘੱਟ?
घट तो घट अगस्त वाला करेला जो ना अज साडा 5 लाख का किला होया ना ते अगस्त वाला साडा 11 12 लाख का किला होया माशाल्लाह वेरी गुड। एक किले दी औसत तकरीबन ठंड पै जानी है मौसम ठंडा हो जाना है करेला खान नु दिल करना है करेले दी खपत हुंदी बिल्कुल उस दिन आज तोरी दा छापर 200 दा करेले दा छापर 500 दा 100 रुपए किलो विक गया भाई दा करेला माशाल्लाह बरकत पाई है रब ताला ने साडी सलाह तुहानू हां जी जिम्मेदार भरावां नू हां जी गल है कि जिहड़ी अजकल जिहड़े बंदे को जमीन वेली पई है ना जी फारिग जमीन है पानी है ठंडी जमीन चंगी है उहदे विच इक वैरायटी है जी भिंडी दी अल मदीना सीड दा बीज है बरखा वो बीजो तकरीबन 5 लाख रुपए मुनाफा है और 9 महीने चलण वाली फसल किद्दां भाई जी दोबारा दसी जरा मैनू भी समझ नहीं आई गल दी जान अल मदीना को नहीं जेड़ी गल तुसी दसी लोकां नू पहला किद को वेली पई किद्दां जिस बंदे कोल जमीन वेली पई है इस मौसम विच अज तारीख आ भाई 17 मई 2023 जी ठंडी जमीन है चंगा पानी है जमीन ताकत वाली है ਉਹਨੂੰ ਤੁਹਾਡਾ ਉਹਦਾ ਟਾਈਮ ਜ਼ਾਇਆ ਨਾ ਕਰੋ ਉਹਦੇ ਵਿੱਚ ਤੁਸੀਂ ਉਹਨੂੰ ਮੈਂ ਬਣਾ ਜੋੜ ਕੇ ਤੇ ਉਹਦੇ ਵਿੱਚ ਤੁਸੀਂ ਭਿੰਡੀ ਲਾਓ ਭਿੰਡੀ ਲੇਡੀ ਫਿੰਗਰ ਜੀ ਲੇਡੀ ਫਿੰਗਰ ਹਾਂਜੀ ਉਹ ਲਾ ਦੇਣਾ ਅਸੀਂ ਇੱਕ ਬੀਜ ਐਡ ਕੀਤਾ ਹੋਇਆ ਜੀ ਅਲ ਮਦੀਨਾ ਸੀਡ ਦਾ ਬਰਖਾ ਸੁਣ ਲਓ ਬਾਈ ਜੀ ਦੁਬਾਰਾ ਬੀਜ ਦਾ ਨਾਮ ਦੱਸ ਰਹੇ ਆ ਭਿੰਡੀ ਦਾ ਕਿਹੜਾ ਕਿਹੜਾ ਬੀਜ ਲਾਉਣਾ ਭਿੰਡੀ ਦਾ ਜਿਸ ਮਦੀਨਾ ਸੀਡ ਦਾ ਬਰਖਾ 1 ਬੀਜ ਲਾਣਾ ਜੀ ਓਕੇ ਤੇ ਤਕਰੀਬਨ 9 ਮਹੀਨੇ ਚੱਲਣ ਵਾਲੀ ਫਸਲ ਹੈ 4 ਤੋਂ 5 ਲੱਖ ਰੁਪਏ ਮਸਟ ਦੇ ਐਨੀ ਟਾਈਮ ਹੀ ਬਚ ਜਾਂਦੇ ਮਾਸ਼ਾਅੱਲਾ ਖੜੀ ਫਸਲ ਵੇਚਦੇ ਉਹਦਾ ਖੜੀ ਫਸਲ ਦਾ ਗਾਹਕ ਵੀ ਆ ਜਾਂਦਾ ਕੀ ਬਾਤ ਹੈ ਭਾਈ ਅੱਛਾ ਉਹ ਤੁਹਾਡਾ ਅੱਜ ਦਾ ਟਾਈਮ ਵੀ ਬਚੇਗਾ ਫਸਲ ਵੀ ਤਿਆਰ ਹੋ ਜਾਏਗੀ ਅੱਜ ਹੀ ਪਵਲਾ ਚੱਲੇਗੀ ਉਹ ਫਸਲ ਅੱਜ ਹੀ ਲਾ ਦੇਣ ਹਾਂਜੀ ਅੱਜ ਹੀ ਲਾ ਦੇਣ ਜੀ ਭਾਈ ਅੱਜ ਹੀ ਲਾ ਸਕਦੇ ਆ ਭਾਈ ਤੁਸੀਂ ਮੌਸਮ ਹੈਗਾ ਵਾ ਟਾਈਮ ਹੈਗਾ ਵਾ ਮੌਕਾ ਵੀ ਆ ਦਸਤੂਰ ਵੀ ਆ ਉਸ ਬੀਜ ਨੂੰ ਬਿਮਾਰੀ ਬਹੁਤ ਜ਼ਿਆਦਾ ਘੱਟ ਹੈ ਕੱਦ ਬਹੁਤ ਕਰਦੀ ਹੈ अच्छा ओदा हुण मेरी गल सुनो खर्चा किन्ना का जाएगा अपना ओदा खर्चा तकरीबन एक किले ते तकरीबन 80,000 रुपए बिजाई तक आ जाना बिजाई दा तरीका कार की है बिजाई दा तरीका कार ए है जी तुसी कमाद आलिया वट्टा कड्डो जिस तरह कमाद लाईदा हां जी ओदे उत्ते तुसी 4 इंच दे एक बीज लाना 4 इंच दे वाए ते 4 इंच दे वाए ते बीज लाना हां जी एक बीज लाना एक बीज एक बीज ड्रिल करना भाई 4-4 इंची दे उस तो बाद जनाबे वाला ਉਹ ਬੀਜ ਤੁਹਾਨੂੰ ਮਿਲੇਗਾ ਅਲ ਮਦੀਨਾ ਸੀਡ ਗੁਜਰਾਂਵਾਲਾ ਤੋਂ ਗੁਜਰਾਂਵਾਲੇ ਸ਼ਹਿਰ ਚੋਂ 12,000 ਰੁਪਏ ਦਾ ਕਿਲੋ ਹੈ ਮੈਂ ਕੱਲ ਦੋ ਬੰਦਿਆਂ ਦਾ ਬੀਜ ਦੋ ਦੋਸਤਾਂ ਦਾ ਬੀਜ ਦੇ ਪੈਸੇ ਭੇਜੇ ਨੇ ਉਹਨਾਂ ਨੇ ਬੀਜ ਪਾਰਸਲ ਕਰਵਾ ਦਿੱਤੇ ਹੋਏ ਨੇ ਅਲ ਮਦੀਨਾ ਸੀਡ ਵਾਲਿਆਂ ਨੂੰ ਅਗਰ ਆਪਾਂ ਇੱਥੋਂ ਕਿਤੋਂ ਵੀ ਪਾਕਿਸਤਾਨ ਚੋਂ ਬਾਈ ਪੈਸੇ ਭੇਜੇ ਜਾਣ ਤੇ ਉਹ ਭੇਜ ਦੇਣਗੇ ਬੇਜਦੇ ਨੇ ਬਾਇਤਮਾਦ ਇਦਾਰਾ ਜੀ ਤੇ ਬਾਈ ਅਗਰ ਬਾਹਰਲੇ ਕਿਸੇ ਆਊਟ ਕੰਟਰੀ ਚੋਂ ਚੜਦੇ ਪੰਜਾਬ ਚੋਂ ਮੇਰੇ ਗੱਲ ਕਰਨ ਦਾ ਮਤਲਬ ਹੈ ਇੰਡੀਆ ਚੋਂ ਅਗਰ ਕਿਸੇ ਨੂੰ ਚਾਹੀਦਾ ਹੋਵੇ ਅਲ ਮਦੀਨਾ ਸੀਡ ਵਾਲੇ ਭੇਜਣਗੇ ਮੰਗਵਾ ਦਿੰਦੇ ਨੇ ਹਾਜੀ ਸੀ ਹਾਜੀ ਐਂਡ ਸੰਸ ਵਾਲੇ ਵੀ ਬੀਜ ਬਾਹਰੋਂ ਮੰਗਵਾ ਦਨੇ ਸਾਡਾ ਤਾਂ ਤਕਰੀਬਨ ਹਾਜੀ ਐਂਡ ਸੰਸ ਵਾਲਿਆਂ ਨਾਲ ਜ਼ਿਆਦਾ ਕੰਮ ਚੱਲਦਾ ਪਿਆ ਜੀ ਠੀਕ ਹੋ ਗਿਆ ਅਲ ਮਦੀਨਾ ਵਾਲਿਆਂ ਨਾਲ ਸਾਡਾ ਥੋੜੇ ਦਿਨਾਂ ਤੋਂ ਤੁਸੀਂ YouTube ਤੇ Facebook ਤੇ TikTok ਤੇ ਕਿਤੇ ਵੀ ਅਲ ਮਦੀਨਾ ਸੀਡ ਸਰਚ ਕਰੋਗੇ ਉਹਨਾਂ ਦਾ ਕੰਟੈਕਟ ਨੰਬਰ ਤੁਹਾਨੂੰ ਮਿਲ ਜਾਏਗਾ ਬਿਲਕੁਲ ਮਿਲ ਉਹਨਾਂ ਦੀਆਂ ਵੀਡੀਓਜ਼ ਆ ਜਾਣਗੀਆਂ ਉਹਨਾਂ ਨਾਲ ਰਾਬਤਾ ਕਰ ਸਕਦੇ ਆ ਚੜ੍ਹਦੇ ਪੰਜਾਬ ਵਾਲੇ ਉਹ ਵੀ ਅਗਰ ਕੋਈ ਵੀਰ ਮੇਰਾ ਭਿੰਡੀ ਦਾ ਕੰਮ ਕਰਨਾ ਚਾਹੁੰਦਾ ਲੇਡੀ ਫਿੰਗਰ ਦਾ ਆਉਣ ਵਾਲੇ ਦਿਨਾਂ 'ਚ ਬਾਈ ਭਿੰਡੀ ਦਾ ਰੇਟ ਚੰਗਾ ਤਕੜਾ ਹੁੰਦਾ ਵਾ ਕਿਉਂਕਿ ਦਿਲ ਕਰਦਾ ਉਹਨਾਂ ਟਾਈਮ 'ਚ ਖਾਣ ਨੂੰ ਹੋਰ ਆਈਟਮ ਵੀ ਕੋਈ ਨਹੀਂ ਹੁੰਦੀ ਇਸ ਕਰਕੇ ਭਿੰਡੀ ਚੰਗੀ ਕਮਾਈ ਕਰਦੀ ਆ 5-5 ਲੱਖ ਰੁਪਇਆ ਬਾਈ ਨੇ ਦੱਸਿਆ ਕਿੱਲੇ ਦਾ ਪ੍ਰੋਫਿਟ ਆ ਇਹ ਬਾਈ ਹੁਣੀ ਕੋਈ ਗੱਲ ਐਵੇਂ ਪੱਲਿਓ ਨਹੀਂ ਕਰ ਰਹੇ ਬਾਈ ਹੁਣੀ ਕਰਦੇ ਆ ਹਰ ਸਾਲ ਆਪਦਾ ਜ਼ਾਤੀ ਕੰਮ ਕਰਦੇ ਆ ਐਤਕੀ ਵੀ ਹੁਣ ਵੀ ਅੱਜ ਵੀ ਬਾਈ ਹੁਣੀ ਕਰੇਲਾ ਲੈ ਕੇ ਆਏ ਆ 500 ਰੁਪਏ ਦਾ ਛਾਪਰ ਵੀ ਗਿਆ ਇਹਨਾਂ ਦਾ ਕਰੇਲੇ ਦਾ 250 ਰੁਪਏ ਦਾ 200 ਰੁਪਏ ਦਾ ਵਿਕਿਆ ਇਹਨਾਂ ਦਾ ਤੋਰੀ ਦਾ ਇਦਾਂ ਹੀ ਆ ਜੀ ਤੇ ਮਾਸ਼ਾਅੱਲਾ ਸਬਜ਼ੀ ਦਾ ਭਰਪੂਰ ਕੰਮ ਕਰਦੇ ਆਪਣੇ ਇਲਾਕੇ ਦੇ ਜਾਂ ਮੁਕਾਮੀ ਆ ਤੇ ਅੱਛੀ ਗੱਲ ਆ ਦੇਖੋ ਜੀ ਉਹਨਾਂ ਨੇ ਦੱਸੀ ਆ ਸ਼ੇਅਰ ਕੀਤੀ ਆ ਹਰ ਬੰਦਾ ਨਹੀਂ ਕਰਦਾ ਬਾਈ ਆਪਣਾ ਨਾਮ ਦੱਸੋ ਆਪਣੀ ਜ਼ੁਬਾਨੀ ਆਪਣਾ ਇਲਾਕਾ ਦੱਸੋ ਆਪਣੀ ਜ਼ੁਬਾਨੀ ਮੈਂ ਕਿਉਂ ਦੱਸਾਂ ਤੁਸੀਂ ਦੱਸੋਗੇ ਬਿਹਤਰ ਆ ਮੇਰਾ ਨਾਮ ਜੀ ਮੁਹੰਮਦ ਸ਼ਰੀਫ ਵਿਰਕ ਚੱਕ ਅਬਦੁੱਲਾ ਦਾ ਮੈਂ ਰਹਿਸ਼ੀ ਆ ਨਦੀਮ ਅਹਿਮਦ ਗੁੱਜਰ ਦਾ ਰਕਬਾ ਮੇਰੇ ਕੋਲ ਠੇਕੇ ਤੇ ਜਿੱਥੇ ਮੈਂ ਫਾਰਮ ਬਣਾਇਆ ਹੋਇਆ ਹੈ
ਉਹ ਜਿਹੜਾ ਅੱਜ ਐਤਕੀ ਧੁਆਣਾ ਗਾਹਾਂ ਕਰਨਾ ਵਾ ਆਪਾਂ ਹਾਂਜੀ ਉਹ ਕਿੰਨੇ ਏਕੜ ਤੇ ਕਰਨਾ ਵਾ ਤਕਰੀਬਨ 90 ਏਕੜ ਤੇ ਕਰਨਾ ਤੇ ਬਾਈ ਜੀ ਤੁਸੀਂ ਐਤਕੀ ਕੀ ਲਾਇਆ ਸੀ ਅਸਾਂ ਜੀ ਤੋਰੀ ਲਾਈ ਏ ਤੋਰੀ ਹਾਂ ਤੋਰੀ ਲਾਈ ਏ ਕਰੇਲਾ ਲਾਇਆ ਤੇ ਤੁਹਾਡੀ ਕਰੇਲੇ ਦੀ ਔਸਤ ਕਿਵੇਂ ਆ ਰਹੀ ਜੀ ਕਰੇਲੇ ਦੀ ਔਸਤ ਮਾਸ਼ਾਅੱਲਾ ਬੜੀ ਅੱਛੀ ਆਈ ਏ ਅੱਜ ਕਿੰਨੇ ਛਾਪਰ ਲੈ ਕੇ ਆਏ ਕਰੇਲੇ ਸਾਡਾ ਜਨਾਬ 100 ਛਾਪਰ ਆਇਆ 100 ਛਾਪਰ ਕਿੰਨੇ ਦਾ ਵਿਕਿਆ 100 ਛਾਪਰ ਸਾਡਾ ਆ ਰਹੀ ਏ ਹੋਰ ਬਾਈ ਜੀ ਅੱਛਾ ਆਪਣਾ ਇਲਾਕੇ ਦਾ ਕਿਹੜਾ ਨਾਮ ਦੱਸਿਆ ਸੀ ਚੱਕ ਅਬਦੁੱਲਾ ਜੀ ਚੱਕ ਅਬਦੁੱਲਾ ਬਾਈ ਤੇ ਲੱਗ ਹੀ ਪੈਂਦਾ ਬਹਾਵਲ ਨਗਰ ਤੇ ਚਿਸ਼ਤੀਆਂ ਦੇ ਸੈਂਟਰ 'ਚ ਉੱਥੇ ਬਾਈ ਉਹਨਾਂ ਨੇ ਮਿਹਨਤਾਂ ਕੀਤੀਆਂ ਤੇ ਹੋਰ ਬਾਈ ਕੋ ਗੱਲਬਾਤ ਆਵਾਮ ਨੂੰ ਦੱਸਣਾ ਚਾਹੋ ਜ਼ਿਮੀਂਦਾਰੇ ਦੀਆਂ ਗੱਲਾਂ ਬਾਈ ਚੰਗੀਆਂ ਗੱਲਾਂ ਕੋਈ ਨਹੀਂ ਦੱਸਦਾ ਬਸ ਬਾਈ ਜਾਨ ਦੌਰ ਚੱਲ ਪਏ ਫਾਸਟ ਬਾਈ ਜੀ ਦੌਰ ਚੱਲ ਪਏ ਫਾਸਟ ਲੋਕੀ ਭੁੱਲ ਗਏ ਧਰਤੀ ਪੁੱਤ ਪੰਜਾਬ ਦੇ ਬੰਦੇ ਜਿਹੜੇ ਮਿਹਨਤਾਂ ਕਰਦੇ ਸੀ ਭਾਗਾਂ ਵਾਲੀਆਂ ਮਾਵਾਂ ਨੇ ਜੰਮੇ ਬਾਈ ਸਾਰੇ ਰੁੜ ਗਏ ਪਤਾ ਨਹੀਂ ਕਿੱਥੇ ਖੱਪ ਗਏ ਕਿੱਥੇ ਮਰ ਗਏ 100 ਬੰਦੇ 'ਚੋਂ ਇੱਕ ਬੰਦਾ ਲੱਭਦਾ ਜਿਹੜਾ ਬਾਈ ਪੁਰਾਣੀਆਂ ਗੱਲਾਂ ਦੱਸਦਾ ਜ਼ਿਮੀਂਦਾਰੇ ਜ਼ਿਮੀਂਦਾਰਾ ਕਰਨ ਦਾ ਹੌਸਲਾ ਰੱਖਦਾ ਜਜ਼ਬਾ ਰੱਖਦਾ ਤੇ ਕਾਂ ਕਰਨ ਦੀ ਸਲਾਹ ਦਿੰਦਾ ਨਹੀਂ ਤਾਂ ਕਸਮੇ ਖੁਦਾ ਦੀ ਲੋਕੀ ਛੱਡ ਕੇ ਤੇ ਕਲੋਨੀਆਂ ਕੱਟ ਕੱਟ ਕੇ ਵੇਚੀ ਜਾਂਦੇ ਲੋਕੀ ਕਹਿੰਦੇ ਸਬਜ਼ੀ ਸਬਜ਼ੀ ਕੀ ਬਾਈ ਲੋਕੀ ਕਣਕ ਕਪਾਹ ਨਰਮਾ ਇਹਨਾਂ ਤੋਂ ਨਫ਼ਰਤ ਕਰਨ ਲੱਗ ਪਏ ਇਹ ਜਿਹੜੀਆਂ ਮੇਨ ਆਈਟਮਾਂ ਕਰੋੜਾਂ ਰੁਪਈਆ ਦੀਆਂ ਕਰੋੜਾਂ ਕਰੋੜਾਂ ਰੁਪਏ ਇਨਕਮ ਕਰਦੇ ਆ ਲੋਕ ਜਿਹੜੇ ਜਿਨ੍ਹਾਂ ਦੀ ਔਲਾਦ ਪੜ੍ਹ ਲਿਖ ਗਈ ਬਾਈ ਇਸਲਾਮਾਬਾਦ ਯੂਨੀਵਰਸਿਟੀ ਜਾ ਕੇ ਪੜ੍ਹ ਗਏ ਜੀ ਸੀ ਯੂਨੀਵਰਸਿਟੀ ਜਾ ਕੇ ਪੜ੍ਹ ਗਏ ਲਾਹੌਰ ਯੂਨੀਵਰਸਿਟੀ ਜਾ ਕੇ ਪੜ੍ਹ ਗਏ ਵਾਪਸੀ ਆ ਕੇ ਰੱਖ ਬਾਈ ਬਕਵਾਸਤਾ ਇਹ ਜੈਨੂਇਨ ਗੱਲ ਆ ਬਾਈ ਪੰਜਾਬ ਦੇ ਵਿੱਚ ਸਾਡੇ ਲੈਂਦੇ ਪੰਜਾਬ ਦੇ ਵਿੱਚ ਇਹ ਕੰਮ 150 ਦੀ ਸਪੀਡ ਤੇ ਹੋ ਰਿਹਾ ਜਿਹਦਾ ਮੁੰਡਾ ਕੋ ਬਾਹਰੋਂ BSc ਕਰਕੇ ਆਉਂਦਾ ਮੂੰਹ ਚੱਕ ਕੇ ਜ਼ਮੀਨ ਵਕਵਾ ਦਿੰਦਾ ਚੱਲ ਬਾਪੂ ਇੱਥੇ ਕਲੋਨੀ ਕੱਟ ਕੇ ਵੇਚ ਤੇ ਆਪਾਂ ਚਲੀਏ ਇਸਲਾਮਾਬਾਦ ਇਹ ਸੂਰਤ ਹਾਲ ਆ ਬਾਈ ਲੇਕਿਨ ਮਾੜਾ ਹੋ ਰਿਹਾ ਤਰਸੋਗੇ ਗਿੱਠ ਗਿੱਠ ਥਾਂ ਨੂੰ ਬਾਈ ਗਿੱਠ ਗਿੱਠ ਥਾਂ ਨੂੰ ਤਰਸੋਗੇ ਆਉਣ ਵਾਲੇ ਵਕਤ 'ਚ ਬਹੁਤੀ ਦੂਰ ਨਹੀਂ ਆ ਵੱਧ ਤੋਂ ਵੱਧ 5-4 ਸਾਲਾਂ 'ਚ ਤੇ ਲਿਹਾਜ਼ਾ ਹੋਰ ਕਰਨਾ ਚਾਹੁੰਦੇ ਆ ਕਰੋ ਬਾਈ ਜਾਨ ਆਪਾਂ ਆਵਾਮ ਦੇ ਨਾਲ ਗੱਲਾਂ ਕਰਨ ਨੂੰ ਹੀ ਬੈਠੇ ਆ ਇੱਥੇ ਬਾਈ ਜਾਨ ਗੱਲ ਇਹ ਹੈ ਕਿ ਸਾਡੇ ਕੋਲ ਕੁਝ ਖੱਜੀ ਦਾ ਬਾਗ ਵੀ ਅਸੀਂ ਲਾਇਆ ਆਲਾ ਵੈਰਾਈਟੀਆਂ ਲਿਆ ਕੇ ਬਾਹਰੋਂ ਉਹ ਭਾਈ ਜੀ ਅਸੀਂ ਪੂਰੇ ਪਾਕਿਸਤਾਨ 'ਚੋਂ ਇਕੱਠੀ ਕੀਤੀ ਆ ਪੂਰੇ ਪਾਕਿਸਤਾਨ 'ਚੋਂ ਇਕੱਠੀ ਕੀਤੀ ਆ ਵੈਰਾਈਟੀਆਂ ਲਗਾਈਆਂ ਨੇ ਔਰ ਉਹਨਾਂ ਦੇ ਫਲ VIP ਨੇ ਬਹੁਤ ਜ਼ਿਆਦਾ ਇਨਕਮ ਹੈ ਅਲਹਮਦੁਲਿਲਾ ਖਰਚਾ ਬਿਲਕੁਲ ਹੀ ਦੁਨੀਆ ਦੇ ਕਮ ਤਰੀਨ ਖਰਚੇ ਵਾਲਾ ਬਾਗ ਖੱਜੀ ਦਾ ਬੇਸ਼ੱਕ ਬੇਸ਼ੱਕ ਸੁਨਨਤ ਨਬਵੀ ਹੈ ਬੇਸ਼ੱਕ ਇਹਦੇ ਵਿੱਚ ਆ ਕੇ ਅਸੀਂ ਤੁਹਾਨੂੰ ਇਹ ਵੀ ਇੱਕ ਸਲਾਹ ਦੇਵਾਂਗੇ ਕਿ ਤੁਹਾਡੇ ਕੋਲ ਅਗਰ ਰਕਬਾ ਫਾਰੇਗੇ ਜਾਂ ਤੁਹਾਡੇ ਰਕਬੇ ਦੇ ਵਿੱਚ ਲਾਈਨ ਮਿੰਟ ਖਾਲੇ ਬੰਨੇ ਦੀ ਹੈ ਤੁਸੀਂ ਕੁਝ ਖਜੀ ਦੇ ਬਾਗ ਵੀ ਐਡਜਸਟ ਕਰੋ ਖਜੀ ਦੇ ਬਾਗ ਦਾ ਕਿੱਲੇ ਦਾ ਖਰਚਾ ਹੁਣ ਦੱਸ ਦੇ ਬਾਈ ਹੁਣਾਂ ਨੂੰ ਇਹਦਾ ਖਜੀ ਦੇ ਬਾਗ ਤੇ 1,00,000 ਰੁਪਏ ਖਰਚਾ ਹੈ ਜੀ ਤਕਰੀਬਨ 1,00,000 ਰੁਪਏ ਨਾਲ ਬਾਗ ਤਿਆਰ ਹੋ ਜਾਂਦਾ ਓਨਲੀ ਉਹਨੇ 1,00,000 ਰੁਪਏ ਇਹਨਾਂ ਕੋਈ ਖਰਚਾ ਨਹੀਂ ਇਹਦੇ ਤੇ ਉਹਦੀ ਇਨਕਮ ਦੱਸ ਦੇ ਬਾਈ ਨੂੰ ਉਹਦੀ ਇਨਕਮ ਇਹ ਹੈ ਕਿ ਜੀ ਤੁਸੀਂ 30 ਪੌਦਾ ਉਹਦਾ ਫਲ ਜਿਹੜਾ 1,000 ਰੁਪਏ ਦਾ ਵਿੱਚੋਂ 100 ਪੌਦਾ ਲੱਗਦਾ ਜੀ ਕਿੱਲੇ 1,000 ਰੁਪਏ ਨੂੰ ਜ਼ਰਬ ਦਿਓ 1,00,000 ਰੁਪਏ ਬਣਦਾ ਕੋਈ ਖਰਚਾ ਨਹੀਂ ਉਹਦੇ ਤੇ ਪਾਣੀ ਲਾਣਾ ਸਾਲ 'ਚ 1-2 ਵਾਰ ਬਸ ਬਸ ਨਾ ਕੋਈ ਸਪਰੇ ਨਾ ਕੋਈ ਖਾਦ ਨਾ ਕੋਈ ਦਵਾਈ ਨਾ ਕੋਈ ਖਾਸ ਸਪਰੇ ਨਹੀਂ ਬਾਈ ਸਿਰਫ ਉਹਨੂੰ ਪਾਣੀ ਲਾਉਣਾ 2 ਵਾਰੀ 8,000 ਦਾ ਪਾਣੀ ਲੱਗ ਜੂ ਵੱਧ ਤੋਂ ਵੱਧ ਮੁੱਲ ਦਾ ਵੱਧ 10,000 ਦਾ ਲੱਗ ਜੂ ਖੱਜੀ ਦੀ ਉਮਰ ਆ 100 ਸਾਲ ਤੁਹਾਡੀਆਂ ਨਸਲਾਂ ਵੀ ਖਾਣ ਗਈਆਂ ਫੁੱਟ ਜਗ੍ਹਾ ਲੈਂਦਾ ਇੰਨਾ ਕੁ ਹੋ ਜਾਂਦਾ ਜਦੋਂ ਉੱਤੇ ਚੱਲ ਜਾਂਦਾ ਨਾ ਟਹਿਣ ਉਹਦਾ ਥੱਲੋਂ ਬਾਈ ਜਿਹੜਾ ਤਣਾ ਹੁੰਦਾ ਵੱਧ ਤੋਂ ਵੱਧ 10 ਇੰਚੀ 12 ਇੰਚੀ 15 ਇੰਚੀ ਦਾ ਰਹਿ ਜਾਂਦਾ ਖੱਜੀ ਦਾ ਸਫਾਈ ਹੋ ਜਾਂਦੀ ਨਾ ਉਹਨੂੰ ਕੋਈ ਸਪਰੇ ਹੋਣੀ ਨਾ ਉਹਨੂੰ ਕੋਈ ਮੱਖੀ ਨਾ ਕੋਈ ਲੈਣਾ ਦੇਣਾ ਵੱਧ ਤੋਂ ਵੱਧ ਖਾਲੀ ਸੀਮਟ ਵਾਲੇ ਅੰਬੂਜਾ ਸੀਮਟ ਦੇ ਥੇਲੇ ਚੜਾ ਦਿਓ ਇੱਧਰ ਬਾਈ ਸਾਡੇ ਐਲੀਫੈਂਟ ਸੀਮਟ ਦੇ ਥੇਲੇ ਚੜਾ ਦਿੰਦੇ ਆ ਇਹ ਖਰਚਾ ਤੇ ਜਾਂ 7-8 ਹਜ਼ਾਰ ਦੇ 2 ਪਾਣੀ ਲੱਗ ਜਾਂਦੇ ਆ ਇਹ ਖਰਚਾ ਘੱਟ ਤੋਂ ਘੱਟ ਤੁਹਾਨੂੰ ਦੱਸਿਆ 1,000 ਰੁਪਏ ਦਾ ਵੀ ਪੌਦਾ ਵਿੱਚੇ ਆਮ ਰੂਟੀਨ 'ਚ 4-5 ਹਜ਼ਾਰ ਰੁਪਏ ਦਾ ਖੱਜੀ ਦਾ ਪੌਦਾ ਵਿਕ ਜਾਂਦਾ 1,000 ਰੁਪਏ ਦਾ ਵੀ ਵਿਕੇ ਤਾਂ 100 ਪੌਦਾ ਲੱਗਾ ਤੇ 1,00,000 ਰੁਪਇਆ ਤੁਹਾਡਾ ਸਿੱਧਾ ਇੱਕ ਵਾਰੀ ਲਾ ਕੇ ਤੁਸੀਂ ਸਾਰੀ ਜ਼ਿੰਦਗੀ ਕਮਾ ਸਕਦੇ ਆ 100 ਸਾਲਾਂ ਸਕੀਮ ਆ ਬਾਈ ਇਹ ਵੀ ਤਾਂ ਕਰਕੇ ਤੇ ਦੂਸਰੇ ਨੰਬਰ ਤੇ ਬਾਈ ਜੀ ਆ ਕੇ ਅਸੀਂ ਤੁਹਾਨੂੰ ਜੀ ਖੱਜੀ ਦੀ ਪਨੀਰੀ ਵੀ ਅਸੀਂ ਦਸਤੀਆਬ ਹੈ ਸਾਡੇ ਕੋਲ ਜਿੰਨੀ ਕਿਸੇ ਨੂੰ ਜਿਹੜੀ ਵੈਰਾਈਟੀ ਚਾਹੀਦੀ ਹੋਵੇ ਅਸੀਂ ਉਹ ਦੇਣ ਨੂੰ ਤਿਆਰ ਆ ਇਹ ਗੱਲ ਤਾਂ ਕਹਿ ਰਹੇ ਆ ਸਭ ਰੇਟ ਤੇ ਤਿਆਰ ਆ ਅਸੀਂ ਦੇਣ ਨੂੰ ਇਹ ਗੱਲ ਦੋਸਤ ਖੱਜੀ ਦਾ ਬਾਗ ਲਗਾਣ ਬੇਸ਼ੱਕ ਖੱਜੀ ਦੀ ਆਮਦਨ ਆਵੇ ਸਾਡੇ ਇਲਾਕੇ ਰਿਵਾਜ ਆਵੇ ਤਾਂ ਕਿ ਅਸੀਂ ਪਲਾਂਟ ਲਾ ਸਕੀਏ ਖੱਜੀ ਤਿਆਰ ਕਰਨ ਇਨਸ਼ਾਅੱਲਾ ਲਾਵਾਂਗੇ ਅਸੀਂ ਬਾਈ ਬਹੁਤ ਗਾਂ ਦੀ ਸੋਚੀ ਹੋਈ ਆ ਉਹ ਕੰਮ ਅਸੀਂ ਕੀਤਾ ਰਲ ਕੇ ਤੇ ਅਸੀਂ ਉਹ ਕੀਤੀ ਆ ਗਾਂ ਦੀ ਸੋਚ ਕੇ ਜੀ ਜੀ ਉਹ ਕੀ ਮਤਲਬ ਬਾਈ 100 ਦੀ ਆ ਅੰਨੇ ਮੂੰਹ ਖਜੂਰਾਂ ਦੇ ਬਾਗ ਲੱਗੇ ਸਿਰਫ ਖਜੂਰ ਦਾ ਹੀ ਬਾਗ ਲੱਗਾ ਨਾ ਕਿੰਨੂ ਨਾ ਕੇਲਾ ਨਾ ਅਮਰੂਦ ਨਾ ਸੇਬ ਨਾ ਲੈਣਾ ਨਾ ਦੇਣਾ ਕੱਲੀ ਉਹ ਕੱਲੀ ਖੱਜੀ ਲੱਗੀ ਆ 100 ਦੀ ਅੱਜ ਅਰਬਾਂ ਨਹੀਂ ਟਰਬਾਂ ਨਹੀਂ ਟ੍ਰਿਲੀਅਨ ਰੁਪੀਸ ਦੀ ਖੱਜੀ ਹੋ ਜਾਂਦੀ ਆ ਸਾਲ ਦੀ ਉੱਥੋਂ
कदे कड के देखियो जरा यूट्यूब ते या फिर गूगल ते सर्च मारियो क्रोम ते के सऊदिया खजूर दा किन्ना काम करता साल दा सालाना खजूर दा किन्ना काम हुंदा एवें माड़ा जिहा चैक करन चल जिओ गलती ना आली फिर तुहाडा अगे दिल करेगा भावें जमीन तुहाडे को हैगी कि नहीं हैगी असी ये सोचा भी इलाके दे विच असी इस जिले दे विच खजी दे बाग लाने हैं ठीक है ना जी जी ते इंशाल्लाह तआला पूरे जिले नूं पनीरी देंगे सानू लगे 3 साल पाकिस्तान चो खजी इकट्ठी करन नूं असी नहीं इंशाल्लाह तआला एक दिन भी लाउण देवांगे जिस बंदे ने राबता कीता अगले दिन खजी दी पनीरी पहुंचेगी इंशाल्लाह तआला रब रखे खैर भाई जी अज वास्ते इन्ना काफी आ ठीक हो गया भाई ठीक हो गया चला अब ए भाई हुणा नाल मिलदे रिहा करांगे आपां हफ्ते च एक दो वारी इन्हां नाल आपां भाई मीटिंग बैठ के मारिया करांगे काफ़ी सारी इनफॉर्मेशन अज भी तुहानू मिली है गांव भी मौके हाजिर दी तुहानू इनफॉर्मेशन दिंदे रहा करांगे लो चुप्पो झाड़ के सूहे पुजे छोले खा के।